अज आपां फिर एक बहुत गंभीर विषय ते गल करनी आ, क्योंकि असल च किसानी संघर्ष दे नाल जुड़िया होया मुद्दा है। पर इस मुद्दे नूं दोबारा क्यों आपां नूं इहदी गल करनी पैणी है, इहदी एक वजह है। पिछले दिनां च डॉक्टर सुखप्रीत सिंह उगोके ने एक वीडियो पाई सी, उहदे च उहनां ने जिक्र कीता सी कि सिंघू बॉर्डर ते वीर सिंह ते मैं असीं स्टेज चलाई सी, पर बाद च असीं किसान जथेबंदियां नूं उह स्टेज दित्ती। इहदे नाल इक होर गल जुड़दी आ जिहड़ी NRI साथियां दे नाल जुड़दी आ, आपां उहदी गल करनी है। क्योंकि जदों 26 तरीक नूं असीं भी टिकरी बार्डर ते सब तो पहलां पहुंचण वालिआं चों सी, मैं गुरमीत मल्ला ते साथी हरी सिंह मल्ले तों, असीं तिन्ने सब तो पहलां पहुंचण वालिआं चों सी, क्योंकि असीं गड्डी ते सी, ट्रालियां ते दूजे साधन हौली सी, गड्डी पहलां चली जांदी आ, इस करके असीं पहलां पहुंचण वालिआं च सी ते स्टेज चलाउण वालिआं च वी सी। इह तां जिक्र करना, मैं हुण तक इस गल दा जिक्र नहीं कीता, पर डॉक्टर सुखप्रीत सिंह उगोके दी उस गल दे नाल जोड़ के अज आपां जरूर जिक्र करना, क्योंकि उन्होंने कहा बई वो स्टेज असीं चलाई सी, जेकर मतलब स्टेज चलाई सी तां असीं जथेबंदियां नूं मुड़ के बाद च दित्ती है इन्हां दे कहण ते। पर मैनूं एक फोन आया सी उदों, मैं उस फोन नूं इग्नोर करता सी। वो फोन आया मैनूं तकरीबन दसंबर के पहले हफ्ते, क्योंकि आप 26 नवंबर नूं गए, दसंबर के पहले हफ्ते फोन आउंदा। उस फोन च मैनूं कहा गया सी, क्योंकि मैं कामरेड हाँ, तर्कशील सोसायटी दे नाल जुड़िया होया, मैनूं यह प्रश्न आया सी एक कि कामरेडो की गल, फिर उदों भज गए, उदों कोई आया ही नहीं गा जदों कि उत्थे 26 नूं मूहरलियां सफां च मरन वास्ते जाना सी। मैं कहा यार असीं तां मूहरे बैठे सी, मैनूं तां इस गल दा पता ही नहीं, क्योंकि मैं उस साथी नूं जवाब दिता, मैं कहा मेरे कोल तां वीडियो भी मौजूद आ उस गल दे, मेरे कोल सबूत भी हैगे आ भी असीं मूहरे सी, असीं मूहरलियां सफां च सी, मेरे कोल साथी गुरमीत सिंह मल्ला दी कमेंट्री कीती हुई आ उहदे च भी कदों किवें कित्थे की मुकाबला होया, किहदे नाल होया, किन्ना होया, सारा कुछ उहदे जिक्र है। पर मैनूं फिर भी उस गल ते कोई इहो जिहा नहीं होया, मैं कहा भी एवें किसे कोले गलत जानकारी कोई चली गई। पर जदों सरदार उगोके साहब ने, डॉक्टर सुखप्रीत सिंह उगोके जिहड़े कि इतिहासकार आ जिन्हां नूं मैं बहुत सुणदा, क्योंकि मैं इतिहास तों जानण दी रुचि रखदा, वो बहुत ही उगे इतिहासकार आ, उन्होंने एक बारी प्राइम एशिया TV ते एक प्रोग्राम दिता सी, मैनू नहीं सी पता भी उन्होंने वो दिता होया चमकौर साहब की जंग बारे ते होर सारा कुछ छोटे साहबजाद बारे। मैं साथी संधा वाली नूं इह गल कही सी, मैं कहा यार इन्हां नूं बुलाओ, इन्हां दा लैक्चर बड़ा, क्योंकि मैं उदू बिना भी उन्हां दा लैक्चर सुनिया सी, कल्ली कल्ली गल की वो जानकारी रखते हैं ते कल्ली कल्ली गल नूं समझाउंदे आ। जदों मैं संधा वालियां नूं कहा, मैं कहा यार इन्हां नूं साथियां नूं सद्दो, सुखप्रीत सिंह उगोके ने, उन्होंने मैनूं लिंक भेजिया, उहदे वी साडा तां बुलाया होया है, जिहड़ी इन्नी काबलीयत इस साथी च है कोई रौला नहीं गा। पर जदों मैनूं उह बाहरों फोन आया तां मैं उस बाहरले फोन ते अज गल आपां जरूर करनी, मैं असल च कहानी की सी ते क्यों वापरी इहदा आपां विस्थार च गल करनी है, भावें आपणीआं दो किश्तां बण जाण कोई गल नहीं, 12-12, 13-13 मिंट दीआं। 26 तरीक नूं असीं, मैं गुरमीत सिंह मल्ला ते साथी हरी सिंह उहदे चाचे दा पुत मल्ले तों, असीं तिन्ने गड्डी 'च बैठदे हां, 5-7 ट्रालियां दा, जिहदे 'चों कुछ 3 ट्रालियां साडियां ते 1 ट्रक आ जिहड़ा उह सिंघू बार्डर ते चलिया जांदा, ते बाकी दे असीं, क्योंकि असीं डकौंदा जथेबंदी दे नाल जुड़े सी, उहदी वी वजह डकौंदा नाल जुड़न दी, क्योंकि तर्कशील सोसायटी दीआं इकाइयां सारे भारत 'च आ, उह सारे भारत 'च होण करके तर्कशील सोसायटी का यह सीगा विधि विधान बई जिथे भी जिहड़ी इकाई हैगी उहदे नाल जुड़ के ही काम करो। किसान जथेबंदियां तां अलग अलग ग्रुप है, अलग अलग थावां ते अलग अलग प्रभाव रखदे आ, साडा सीगा भी जिथे भी कोई हैगी प्रभावी जथेबंदी उहदे नाल ही जुड़ जाऊ साडे, क्योंकि कौंके कलां मरीना, कौंके कलां साडे डकौंदा जथेबंदी सीगी, भारतीय किसान यूनियन डकौंदा, मैं उहनां दे नाल जुड़ गया। जदों मैं उन्हां दे नाल जुड़िया तो उन्हां दा सद्दा सीगा भी आपां
ਮਹਿਲ ਕਲਾਂ ਇਕੱਠੇ ਹੋਣਾ ਅਤੇ ਮਹਿਲ ਕਲਾਂ ਤੋਂ ਇਕੱਠੇ ਹੋ ਕੇ ਆਪਾਂ ਚੱਲਣਾ। ਜਦੋਂ ਅਸੀਂ ਮਹਿਲ ਕਲਾਂ ਇਕੱਠੇ ਹੋ ਕੇ ਚੱਲੇ, ਬਹੁਤ ਵੱਡਾ ਕਾਫਲਾ ਸੀ, ਉਹਦੀਆਂ ਬੀਟਗੋ ਵੀ ਆਪਣੇ ਕੋਲ ਹੈਗੀਆਂ, ਉਹ ਆਪਾਂ ਸਾਂਝੀਆਂ ਕਰਾਂਗੇ। ਉਸ ਤੋਂ ਬਾਅਦ ਉਸ ਕਾਫਲੇ ਦੇ ਨਾਲ ਜੁੜ ਕੇ ਜਦੋਂ ਚੱਲੇ, ਰਸਤੇ 'ਚ ਸਾਨੂੰ ਫੋਨ ਆਉਂਦਾ ਜਾਂਦਿਆਂ ਨੂੰ, ਬਈ ਆਪਾਂ ਜਿੱਥੇ ਪਹਿਲਾਂ ਕਿਹਾ ਸੀ ਵੀ ਜਿਹੜੇ ਰਸਤੇ ਜਾਣਾ ਉਸ ਰਸਤੇ ਨਹੀਂ ਜਾਣਾ, ਕਿਉਂਕਿ ਉੱਥੇ ਗਰਾਹਾਂ ਜਥੇਬੰਦੀ ਆਪਣਾ ਜਾਮ ਲਾ ਕੇ ਜਾਂ ਉੱਥੇ ਹੀ ਬੈਠ ਗਈ ਜਿੱਥੇ ਉਹਨਾਂ ਨੂੰ ਰੋਕਤਾ ਹਰਿਆਣੇ 'ਚ ਵੜਨ ਦੇ ਬਾਰਡਰ 'ਤੇ, ਉੱਥੇ ਹੀ ਉਹਨਾਂ ਨੂੰ ਬਿਠਾਤਾ ਸੀ। ਅਸੀਂ ਫਿਰ ਕੀ ਕੀਤਾ ਵੀ ਸਾਨੂੰ ਜਦੋਂ ਰਸਤੇ 'ਚ ਫੋਨ ਆਇਆ ਵੀ ਆਉਂਦੇ ਆਪਾਂ ਹਿਸਾਰ ਹੋ ਕੇ ਜਾਣਾ, ਉਹਨਾਂ ਦੇ ਦੱਸੇ ਰਸਤੇ ਮੁਤਾਬਕ ਅਸੀਂ ਗੱਡੀ ਉੱਧਰ ਨੂੰ ਮੋੜ ਲਈ, ਪਰ ਅਸੀਂ ਆਪਦੇ ਕਾਫਲੇ ਨਾਲ ਉਹ ਖੁੰਝ ਗਏ, ਕਿਉਂਕਿ ਅਸੀਂ ਗੱਡੀ ਸੀਗੀ ਸਾਡੇ ਕੋਲ, ਦੂਜਿਆਂ ਕੋਲ ਸਾਰਿਆਂ ਕੋਲ ਟਰੈਕਟਰ ਟਰਾਲੀਆਂ ਅਤੇ ਹੋਰ ਕੈਂਟਰ ਵਗੈਰਾ, ਉਹ ਸਾਰੇ ਇਕੱਠਾ ਸੀ ਕਾਫਲਾ। ਅਸੀਂ ਖੁੰਝ ਕੇ ਉਹ ਪਿੰਡਾਂ 'ਚ ਵੜ ਗਏ। ਜਦੋਂ ਪਿੰਡਾਂ 'ਚ ਵੜੇ ਤਾਂ ਪਿੰਡਾਂ 'ਚੋਂ ਸਾਨੂੰ ਥੋੜ੍ਹਾ ਜਿਹਾ ਇੱਕ ਥਾਂ 'ਤੇ ਨਾਕਾ ਲੱਗਿਆ ਹੋਇਆ ਸੀ, ਉਹਨਾਂ ਨੇ ਵੀ ਸਾਨੂੰ ਥੋੜ੍ਹਾ ਜਿਹਾ ਉਦੋਂ ਭੜਕਾਉਣ ਦਾ, ਮਤਲਬ ਭੜਕਾਉਣ ਦਾ ਨਹੀਂ, ਭਟਕਾਉਣ ਦਾ ਯਤਨ ਕੀਤਾ ਵੀ ਇਹ ਭਟਕ ਜਾਣ, ਹੋਰ ਰਸਤੇ ਸਾਨੂੰ ਪਾਤਾ। ਅਸੀਂ ਉਹ ਪਿੰਡਾਂ ਵਿੱਚ ਦੀ ਹੋ ਕੇ ਪੁੱਛਦੇ ਪੁਛਾਉਂਦੇ, ਚਲੋ ਅਸੀਂ ਹਿਸਾਰ ਜਾ ਨਿਕਲੇ। ਜਦੋਂ ਅਸੀਂ ਹਿਸਾਰ ਨਿਕਲੇ ਤਾਂ ਅਸੀਂ ਆਪਦੇ ਕਾਫਲੇ ਨਾਲੋਂ ਟੁੱਟ ਗਏ ਸੀ। ਕਾਫਲੇ ਨਾਲੋਂ ਟੁੱਟਣ ਦਾ ਸਾਨੂੰ ਇੱਕ ਫਾਇਦਾ ਬਹੁਤ ਵੱਡਾ ਹੋਇਆ, ਕਿਉਂਕਿ ਅਸੀਂ ਉਹ ਸਾਰਾ ਜਿਹੜਾ ਪਹਿਲੇ ਦਿਨ ਦਾ ਸੰਘਰਸ਼ ਸੀ ਉਹਦੇ 'ਚ ਹਿੱਸਾ ਬਣ ਗਏ। ਜੇਕਰ ਅਸੀਂ ਆਪਦੇ ਕਾਫਲੇ ਦੇ ਨਾਲ, ਕਿਉਂਕਿ ਕਾਫਲਾ ਤਾਂ ਸਾਡਾ ਦੂਜੇ ਦਿਨ ਪਹੁੰਚਿਆ, ਕਾਫਲੇ ਦੇ ਨਾਲ ਰਹਿੰਦੇ ਤਾਂ ਅਸੀਂ ਉਹ ਸੰਘਰਸ਼ ਦਾ ਹਿੱਸਾ ਨਹੀਂ ਸੀ ਬਣਨਾ। ਅਸੀਂ ਜਦੋਂ ਉੱਥੇ ਮਤਲਬ ਗਏ 26 ਤਰੀਕ ਦੇ, ਤਕਰੀਬਨ ਰਾਤ ਸਾਰੀ ਰਸਤੇ 'ਚ ਲੰਘ ਗਈ, 26 ਦੀ ਰਾਤ ਹੈ ਜਿਹੜੀ, 26 ਅਤੇ 27 ਦੀ ਵਿਚਕਾਰਲੀ ਰਾਤ ਉਹ ਰਸਤੇ 'ਚ ਲੰਘ ਗਈ। ਜਦੋਂ ਅਸੀਂ ਉੱਥੇ ਮਤਲਬ ਰਸਤੇ ਦੇ ਵਿੱਚ ਜਿੰਨੀਆਂ ਵੀ ਔਕੜਾਂ ਆਈਆਂ, ਕਿਵੇਂ ਆਈਆਂ, ਕਿੱਥੇ ਰੁਕਾਵਟਾਂ ਖੜ੍ਹੀਆਂ ਕੀਤੀਆਂ, ਹਰਿਆਣਾ ਸਰਕਾਰ ਨੇ ਕਿੱਥੇ ਕਿੱਥੇ ਬੈਰੀਕੇਡ ਲਾਏ ਹੋਏ ਸੀ, ਕਿਵੇਂ ਉਹ ਤੋੜੇ, ਸਾਰਾ ਕੁਛ ਆਪਾਂ ਇਸ ਅੱਜ ਦੀ ਵੀਡੀਓ 'ਚ ਨਾਲ ਹੀ, ਮੈਂ ਉਹ 3-3 ਮਿੰਟ ਦੇ, 4-4 ਮਿੰਟ ਦੀਆਂ ਵੀਡੀਓ ਆ ਜਿਹੜੀਆਂ ਅੱਜ ਦੀ ਵੀਡੀਓ ਦੇ ਨਾਲ ਜੋੜੂੰਗਾ, ਤੁਸੀਂ ਉਹ ਕਿਰਪਾ ਕਰਕੇ ਜ਼ਰੂਰ ਵੇਖ ਲਿਓ। ਨਾਲੇ ਤਾਂ ਉਹਦੇ 'ਚ ਤੁਹਾਨੂੰ ਪਤਾ ਲੱਗੂਗਾ ਵੀ ਕਿਹੜਾ ਕਿਹੜਾ ਸਾਥੀ ਉੱਥੇ ਮਰਨ ਵਾਸਤੇ ਸਾਰਿਆਂ ਨਾਲੋਂ ਪਹਿਲਾਂ ਗਿਆ। ਇਹਦੇ 'ਚ ਉਹਨਾਂ ਸਾਥੀਆਂ ਦਾ ਸਾਰਿਆਂ ਦਾ ਤਸਵੀਰ ਆ। ਜਦੋਂ ਆਪਾਂ ਰੋਹਤਕ ਵਾਲੇ ਪਾਸਿਓਂ ਮੈਟਰੋ ਸੀ ਜਿਹੜੀ, ਮੈਟਰੋ ਦੇ ਥੱਲੇ ਐਂਟਰ ਕਰਦੇ ਸੀ, ਉੱਥੇ ਇੱਕ ਨਾਕਾ ਲੱਗਾ ਹੋਇਆ ਸੀ ਪੱਥਰਾਂ ਦੇ ਨਾਲ। ਪਹਿਲਾਂ ਵੀ ਉਹ ਸਾਥੀ ਨੇ ਬਹੁਤ ਯਤਨ ਕੀਤਾ, ਇੱਕ ਟਰੈਕਟਰ ਦੀ ਮੈਂ ਇਹਦੇ 'ਚ ਫੋਟੋ ਪਾਊਂਗਾ, ਮੈਂ ਉਹ ਸਾਥੀਆਂ ਨੂੰ ਜਾਣਦਾ ਨੀਗਾ, ਟਰੈਕਟਰ ਦੀ ਫੋਟੋ ਪਾਊਂਗਾ ਜਿਹੜਾ ਸਾਥੀ ਦੇ ਉਗਰਾਹਾਂ ਵਾਲਾ ਝੰਡਾ ਲੱਗਾ ਹੋਇਆ ਸੀ ਉਹਦੇ ਟਰੈਕਟਰ 'ਤੇ। ਅਤੇ ਮੇਰੇ ਕੁਝ ਸਾਥੀਆਂ ਨੇ ਵੀ, ਭਾਵੇਂ ਉਹ ਟਕਾਉਂਦਾ ਜਥੇਬੰਦੀ ਦੇ ਪਰ ਸਧਾਰਨ ਕਿਸਾਨ ਹੋਣ ਕਰਕੇ, ਕਈ ਵਾਰੀ ਸਾਡੀਆਂ ਇਹੋ ਜਿਹੀਆਂ ਨਿੱਜੀ ਕੁਛ ਗੱਲਾਂ ਬਾਤਾਂ ਹੁੰਦੀਆਂ, ਉਹ ਮੈਨੂੰ ਕਹਿੰਦੇ ਆਉਂਦੇ ਯਾਰ ਇਹਦਾ ਝੰਡਾ ਤਾਂ ਲਵਾਓ, ਇਹ ਅਗਰਾਹਾਂ ਦਾ, ਅਗਰਾਹਾਂ ਤਾਂ ਆਇਆ ਹੀ ਨੀਗਾ, ਇਹਨੂੰ ਅਖੇ ਤੁਸੀਂ ਆਪਣੀ ਟਕਾਉਂਦਾ ਜਥੇਬੰਦੀ ਦਾ ਝੰਡਾ ਦਿਓ। ਮੈਂ ਕਿਹਾ ਨਹੀਂ ਵੀ ਇਹ ਗੱਲ ਗਲਤ ਆ। ਇਹ ਸਾਥੀ ਨੂੰ ਜਦੋਂ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਅਗਰਾਹਾਂ ਜਥੇਬੰਦੀ ਤਾਂ ਇੱਥੇ ਆਈ ਨਹੀਂ ਅਤੇ ਤੂੰ ਸਾਥੀਆ ਆਇਆ, ਇਹਦਾ ਅਸਲ 'ਚ ਕਾਰਨ ਵਾਲਾ ਜੀ, ਮੈਂ ਤਾਂ ਬਾਗੀ ਹੋ ਕੇ ਆਇਆ। ਵੀ ਅਗਰਾਹਾਂ ਵਾਲਿਆਂ ਨੇ ਕਹਿਤਾ ਵੀ ਆਪਾਂ ਜਾਣਾ ਨੀਗਾ, ਉੱਥੇ ਬੈਠਣਾ ਆਪਣੇ ਜਿੱਥੇ ਰੋਕਤਾ ਸੀ ਹਰਿਆਣੇ 'ਤੇ ਉਸੇ ਹੱਦ 'ਤੇ, ਅਤੇ ਮੈਂ ਤਾਂ ਉਹਦਾ ਬਾਗੀ ਹੋ ਕੇ ਆਇਆ। ਹੁਣ ਉਹਦੀਆਂ ਇਸ ਜਿਹੜੀਆਂ ਉਹਦੀਆਂ ਭਾਵਨਾਵਾਂ ਸੀ, ਉਹਦੀ ਜੇ ਆਪਾਂ ਝੰਡਾ ਵੀ ਲਾਉਂਦੇ ਉਹ ਕਦਰ ਨਹੀਂ ਸੀ ਹੋਣੀ, ਅਤੇ ਨਾ ਹੀ ਸਾਡਾ ਅਗਰਾਹਾਂ ਜਥੇਬੰਦੀ ਦੇ ਨਾਲ ਕੋਈ ਇਹੋ ਜਿਹਾ ਮਤਭੇਦ ਸੀ। ਉਹਨਾਂ ਦੀਆਂ ਆਪਦੀਆਂ ਨੀਤੀਆਂ ਸੀ, ਮਗਰੋਂ ਉਹ ਜਿੰਨਾ ਉਹਨਾਂ ਨੇ ਸੰਘਰਸ਼ ਦੇ ਵਿੱਚ ਸਾਥ ਦਿੱਤਾ ਉਹ ਬਹੁਤ ਵੱਡਾ ਦਿੱਤਾ, ਸਾਰਿਆਂ ਨਾਲੋਂ ਵੱਡੀ ਜਥੇਬੰਦੀ ਆ, ਸਾਰਿਆਂ ਨਾਲੋਂ ਉਹ ਅਨੁਸ਼ਾਸਿਤ ਜਥੇਬੰਦੀ ਵੀ ਆ, ਅਨੁਸ਼ਾਸਨ ਵੀ ਉਹਨਾਂ ਦਾ ਬੜਾ ਤਕੜਾ ਵੇਖਿਆ ਗਿਆ ਉੱਥੇ। ਅਤੇ ਜਿੰਨੇ ਮਤਲਬ ਸੰਘਰਸ਼ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਔਰਤਾਂ ਦੀ ਗਿਣਤੀ, ਸਾਰਿਆਂ ਨਾਲੋਂ, ਮੈਂ ਟਿੱਕਰੀ ਬਾਰਡਰ ਦੀ ਗੱਲ ਕਰਦਾ, ਦੂਜੇ ਬਾਰਡਰਾਂ ਦਾ ਮੈਨੂੰ ਨਹੀਂ ਪਤਾ ਵੀ ਕੌਣ ਸੀ ਕਿਵੇਂ, ਪਰ ਟਿੱਕਰੀ ਬਾਰਡਰ 'ਤੇ ਬਹੁਤ ਵੱਡੀ ਸ਼ਮੂਲੀਅਤ ਇਸ ਜਥੇਬੰਦੀ ਰਹੀ ਹੈ। ਦੂਜੇ ਨੰਬਰ 'ਤੇ ਇਹ ਅਗਰਾਹਾਂ ਆਪਣੀ ਡਕਾਉਂਦਾ ਜਥੇਬੰਦੀ ਵੀ ਇੱਥੇ ਡਕਾਉਂਦਾ ਅਤੇ ਆਪਣੀ ਸਿੱਧੂ ਪਰ ਵਾਲੀਆਂ ਜਥੇਬੰਦੀਆਂ ਦੀ ਵੀ ਇੱਥੇ ਹਾਜ਼ਰੀ ਭਰਪੂਰ ਰਹੀ, ਸਾਰੀਆਂ ਦੀ ਰਹੀ ਹੈ। ਵੈਸੇ ਤਾਂ ਹਰਿਆਣੇ ਵਾਲੇ ਸਾਥੀ ਵੀ ਬਹੁਤ ਵੱਡੀ ਪੱਧਰ 'ਤੇ ਰਹੇ ਆ, ਪਰ ਸਾਰਿਆਂ ਨਾਲੋਂ ਵੱਧ ਜੇ ਆਪਾਂ ਦੇਖੀਏ ਤਾਂ ਉੱਥੇ ਜਿਹੜਾ ਜ਼ਿਕਰ ਹੁੰਦਾ ਸੀ ਉਹ ਅਗਰਾਹਾਂ ਜਥੇਬੰਦੀ ਦਾ ਹੀ ਹੁੰਦਾ ਰਿਹਾ। ਉਹ ਸਾਥੀ ਦਾ ਝੰਡਾ ਲੱਗਾ ਸੀ, ਉਹ ਲਾਉਣ ਦਾ ਵੀ 2-3 ਵਾਰੀ ਸਾਥੀਆਂ ਨੇ ਕਿਹਾ ਵੀ ਇਹ ਲਾਈਏ ਆਪਾਂ। ਉਹ ਸਾਥੀ ਦੀ ਇੱਕ ਸ਼ਰਤ ਹੁੰਦੀ ਸੀ, ਉਹਦੇ ਵਿੱਚ ਤੁਸੀਂ ਜਦੋਂ ਮੈਂ ਵੀਡੀਓ ਪਾਊਂਗਾ ਉਹਦੇ 'ਚ ਕਹਿੰਦੇ ਵੀ ਤੁਸੀਂ ਸੁਣੋਗੇ, ਉਹਦੇ 'ਚ ਸ਼ਰਤ ਹੁੰਦੀ ਸੀ ਇੱਕ ਸਾਥੀ ਜਾਂ ਸਾਥੀਆਂ ਦੀ, ਬਈ ਮੈਂ ਹੀ ਅੱਗੇ ਲੱਗਣਾ, ਮੈਂ ਤਾਂ ਖਿੱਚੂੰਗਾ ਸੰਗਲਾਂ ਦੇ ਨਾਲ, ਪਰ ਲੱਗਣਾ ਮੈਂ ਹੀ ਹਾਂ ਮੂਹਰੇ। ਅਸੀਂ ਫਿਰ ਕੀ ਕਰਦੇ ਸੀ, ਉਹ ਗੱਡੀ ਆਪਣੇ ਵਾਲੀ ਅਤੇ 1-2 ਗੱਡੀਆਂ ਹੋਰ ਲੈ ਕੇ ਜਾਂ ਟਰਾਲੀ ਲੈ ਕੇ ਅਸੀਂ ਮੂਹਰੇ ਲਾ ਲੈਂਦੇ ਸੀ। ਉਹਨਾਂ ਚਿਰ ਜਿੰਨਾ ਚਿਰ ਉਹ ਪੱਥਰ ਖਿੱਚ ਕੇ ਰਾਹ ਨਹੀਂ ਸੀ ਖੁੱਲਦਾ, ਜਿੰਨਾ ਚਿਰ ਉਹ ਆਪਦੀ ਟਰਾਲੀ ਦੁਬਾਰੇ ਨਹੀਂ ਸੀ ਪਾਉਂਦਾ, ਕਿਉਂਕਿ ਟਰਾਲੀ ਪਾਉਣ ਨੂੰ ਟਾਈਮ ਲੱਗਣਾ ਸੀ, ਫਿਰ ਦੂਜੀਆਂ ਟਰਾਲੀਆਂ ਮੂਹਰੇ ਲੰਘ ਸਕਦੀਆਂ ਸੀ, ਇਸ ਕਰਕੇ ਫਿਰ ਅਸੀਂ ਉਹਨੂੰ ਪਹਿਲਾਂ ਮੂਹਰੇ ਲਾਉਂਦੇ ਸੀ। ਉਹਦੀ ਇਹ ਸ਼ਰਤ ਹੁੰਦੀ ਸੀ,
ਉਹ ਸਾਥੀ ਦਾ ਵੀ ਬਹੁਤ ਵੱਡਾ ਇਹਦੇ 'ਚ ਆਪਣਾ ਜ਼ਿਕਰ ਕਰਨਾ ਬਣਦਾ। ਹੋਰ ਸਾਰੇ ਸਾਥੀਆਂ ਦੀਆਂ ਤਸਵੀਰਾਂ ਜਿੰਨੇ ਵੀ ਸਾਥੀ ਉੱਥੇ ਗਏ ਆ। ਫਿਰ ਮੈਂ ਇੱਕ ਹੋਰ ਦੱਸਾਂ, ਕਿਉਂਕਿ ਮੈਂ ਅਧਿਆਪਕ ਜਥੇਬੰਦੀ 'ਚ ਰਿਹਾ, ਪੁਰਾਣੇ ਸਾਥੀਆਂ 'ਚੋਂ ਅਸੀਂ ਥੋੜ੍ਹੇ ਸੀਗੇ, ਨਵਾਂ ਯੂਥ ਉੱਥੇ ਬਹੁਤਾ ਸੀ। ਉਹ ਯੂਥ ਦਾ ਹੋ ਸਕਦਾ, ਕਈਆਂ ਦਾ ਤਾਂ ਵਾਹ ਹੋ ਸਕਦਾ ਵੀ ਅਥਰੂ ਗੈਸ ਦੇ ਨਾਲ ਪਿਆ ਹੋਵੇ, ਹੋ ਸਕਦਾ ਕਈਆਂ ਦਾ ਨਹੀਂ ਵੀ ਪਿਆ ਹੋਵੇ। ਮੇਰਾ ਕਿਉਂਕਿ ਮੈਂ ਅਧਿਆਪਕ ਜਥੇਬੰਦੀ 'ਚ ਸੀ, ਆਮ ਕਰਕੇ ਅਥਰੂ ਗੈਸ ਦੇ ਗੋਲਿਆਂ ਨਾਲ ਜਾਂ ਦੂਜਿਆਂ ਨਾਲ ਬਾਹਰ ਚੰਡੀਗੜ੍ਹ ਪੈਂਦਾ ਰਹਿੰਦਾ ਸੀ, ਅਤੇ ਉਹਨੂੰ ਕੰਟਰੋਲ ਕਰਨ ਦੀ ਜਾਂਚ ਵੀ ਪਤਾ ਸੀ। ਵੱਡੀ ਉਮਰ ਹੋਣ ਕਰਕੇ ਲਾ ਲਓ ਜਾਂ ਉਹ ਤਜ਼ਰਬਾ ਹੋਣ ਕਰਕੇ ਲਾ ਲਓ, ਮੈਂ ਜਦੋਂ ਅਥਰੂ ਗੈਸ ਦਾ ਗੋਲਾ ਉਹਨਾਂ ਨੇ ਸੁੱਟਿਆ ਅਤੇ ਮੈਂ ਇੱਕ ਉੱਥੋਂ ਟੁੱਟੀ ਵੀ ਚਪਲੀ ਚੱਕ ਕੇ, ਕਿਉਂਕਿ ਉਹ ਗਰਮ ਹੁੰਦਾ ਆਪਾਂ ਨੂੰ ਪਤਾ, ਟੁੱਟੀ ਵੀ ਚਪਲੀ ਚੱਕ ਕੇ ਉਹ ਗੋਲਾ ਚੱਕਿਆ ਹੱਥ 'ਚ, ਅਤੇ ਗੋਲਾ ਚੱਕ ਕੇ ਮੈਂ ਦੁਬਾਰੇ ਉਹ ਫੋਰਸਾਂ ਵਾਲੀ ਨੂੰ ਸਿੱਟਤਾ। ਜਦੋਂ ਫੋਰਸਾਂ ਵਾਲੀ ਨੂੰ ਸਿੱਟਿਆ ਅਤੇ ਧੂੰਆਂ ਜਿਹੜਾ ਸਾਡੇ ਵੱਲ ਨਹੀਂ ਫੈਲਣਾ ਸੀ ਉਹ ਫੋਰਸਾਂ 'ਚ ਫੈਲ ਗਿਆ, ਅਤੇ ਫੋਰਸ ਪਿੱਛੇ ਹਟ ਗਈ, ਅਤੇ ਨੌਜਵਾਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਚੱਕ ਕੇ ਸੁੱਟਿਆ ਜਾ ਸਕਦਾ। ਫਿਰ ਤਾਂ ਤੁਸੀਂ ਹਿਸਾਬ ਲਾ ਲਓ ਵੀ ਜਿਹਦੇ ਕੋਲ ਤਾਂ ਸੀਗੀ ਕੋਈ ਡਾਂਗ ਲੰਮੀ, ਉਹਨੇ ਤਾਂ ਡਾਂਗ ਦੇ ਨਾਲ ਟੱਲਾ ਮਾਰਨਾ, ਉਹਨੂੰ ਚੱਕ ਵਾਪਸ ਉੱਧਰ ਭੇਜ ਦੇਣਾ, ਕਿਸੇ ਨੇ ਚੱਕ ਕੇ ਸੁੱਟ ਦੇਣਾ, ਕਿਸੇ ਨੇ ਉਹਨੂੰ ਚੱਕ ਕੇ ਪੈਰ ਦਾ ਟੱਲਾ ਮਾਰ ਕੇ ਪਾਣੀ 'ਚ ਹੀ ਸੁੱਟ ਦੇਣਾ, ਅਤੇ ਇੱਕ ਬਜ਼ੁਰਗ ਦਾ ਪੈਰ ਵੀ ਉਸ ਗੋਲੇ ਦੇ ਨਾਲ ਖਰਾਬ ਹੋਇਆ। ਮੇਰੇ ਵੀ ਅੰਗੂਠੇ ਅਤੇ ਪੈਰ ਦੇ 'ਤੇ ਉਹ ਫੂਕ ਜੀ ਮਾਰ ਗਿਆ ਸੀ, ਤਕਰੀਬਨ 2 ਮਹੀਨੇ ਉਸ ਅੰਗੂਠੇ ਨੂੰ ਆਰਾਮ ਨਹੀਂ ਆਇਆ, 2 ਮਹੀਨੇ ਰਿਹਾ ਉਹਦੇ 'ਤੇ ਅਸਰ ਉਹਦਾ, ਕਿਉਂਕਿ ਉਹ ਲਾਜ਼ਮੀ ਆ ਵੀ ਜਦੋਂ ਉਹ ਪੈਂਦਾ ਅਤੇ ਉਹ ਇੱਕ ਵਾਰੀ ਫੂਕਾਂ ਜੀਆਂ ਛੱਡਦਾ, ਹਵਾ ਜੀ ਛੱਡਦਾ, ਉਹ ਜਿੱਥੇ ਵੀ ਸਾਡੇ ਅੰਗ 'ਤੇ ਪੈਂਦੀ ਆ ਉਹ ਖਰਾਬ ਕਰ ਦਿੰਦੀ ਆ ਉੱਥੋਂ। ਇਸ ਤਰ੍ਹਾਂ ਬਹੁਤ ਵੱਡੀ ਲੜਾਈ ਸਾਥੀਆਂ ਨੇ ਲਈ ਹੈ, ਅਤੇ ਯੂਥ ਐਡਾ ਮਤਲਬ ਜਾਬਤੇ 'ਚ ਰਿਹਾ, ਮੈਂ ਅੱਜ ਤੱਕ ਐਡਾ ਜਾਬਤੇ 'ਚ ਯੂਥ ਰਹਿੰਦਾ ਨਹੀਂ ਵੇਖਿਆ। ਜਿਹੜੀ ਸਕੂਲਿੰਗ ਅਸੀਂ ਇੱਥੇ ਰੇਲਵੇ ਲਾਈਨਾਂ 'ਤੇ ਬਹਿ ਕੇ ਜਾਂ ਦੂਜੇ ਸਾਰੇ 'ਚ 2-2.5 ਮਹੀਨੇ ਦੀ ਸਕੂਲਿੰਗ ਕੀਤੀ ਸੀ ਨਾ, ਉਹ ਸਕੂਲਿੰਗ ਉੱਥੇ ਕੰਮ ਆਈ ਹੈ, ਜਿੱਥੇ ਉਹਨਾਂ ਨੂੰ ਪਤਾ ਲੱਗ ਗਿਆ ਕੋਲ ਕਿੱਡਾ ਲੰਮਾ ਕਿਵੇਂ ਲੜਨਾ, ਕਿਉਂਕਿ 6-6 ਮਹੀਨਿਆਂ ਦਾ ਰਾਸ਼ਨ ਤਾਂ ਪਹਿਲਾਂ ਹੀ ਬਣਾ ਕੇ ਗਏ ਸੀ, ਉਹਨਾਂ ਦਿਮਾਗ 'ਚ ਪਿਆ ਸੀ ਉਹ 6 ਮਹੀਨੇ ਵਾਲਾ ਮਸਲਾ, ਅਤੇ ਕਿਵੇਂ ਲੜਨਾ, ਕਿਉਂ ਲੜਨਾ, ਜੇ ਨਾ ਲੜੇ ਤਾਂ ਨੁਕਸਾਨ ਕੀ ਹੋਊਗਾ, ਸਾਰਾ ਉਹਨਾਂ ਦੇ ਦਿਮਾਗ 'ਚ ਪਿਆ ਸੀ। ਇਸ ਕਰਕੇ ਇਹ ਸਾਰੇ ਨੂੰ ਆਪਾਂ ਕਿਸੇ ਖਾਸ ਜਥੇਬੰਦੀ ਨਾਲ, ਕਿਸੇ ਖਾਸ ਧਰਮ ਨਾਲ, ਕਿਸੇ ਖਾਸ ਖਿੱਤੇ ਨਾਲ, ਕਿਸੇ ਖਾਸ ਸੂਬੇ ਨਾਲ ਜੋੜ ਕੇ ਨਹੀਂ ਵੇਖਣਾ। ਆਪਾਂ ਇਹਨੂੰ ਕਿਸਾਨ ਜਥੇਬੰਦੀ, ਮਜ਼ਦੂਰ ਜਥੇਬੰਦੀ ਅਤੇ ਦੁਕਾਨਦਾਰਾਂ ਅਤੇ ਸਮੁੱਚੇ ਜਨ ਅੰਦੋਲਨ ਦੇ ਸੰਘਰਸ਼ ਦਾ ਨਾਂ ਹੀ ਦੇਣਾ, ਅਤੇ ਇਹਦੇ ਥੱਲੇ ਹੀ ਲੜਨਾ, ਅਤੇ ਅੱਗੇ ਤੋਂ ਵੀ ਇਹਦੇ ਥੱਲੇ ਹੀ ਰਹਿਣਾ, ਅਤੇ ਆਪਾਂ ਇਹੋ ਜਿਹੀਆਂ ਵੰਡੀਆਂ ਨਾ ਪਾਈਏ। ਮੇਰੀ ਬੇਨਤੀ ਹੈ ਡਾਕਟਰ ਸੁਖਪ੍ਰੀਤ ਸਿੰਘ ਉਗੋਗੇ ਨੂੰ ਵੀ, ਜੇਕਰ ਸਾਥੀ ਸੁਣਦੇ ਆ ਤਾਂ ਮੇਰੀ ਜਿਹੜੀ ਇਹ ਅੱਜ ਦੀ ਵੀਡੀਓ ਹੈ ਉਗੋਗੇ ਸਾਹਿਬ ਤੱਕ ਜ਼ਰੂਰ ਪਹੁੰਚਾ ਦਿਓ, ਤਾਂ ਕਿ ਉਹਨਾਂ ਤੋਂ ਵੀ ਆਪਾਂ ਇਹ ਇਸ ਗੱਲ ਦਾ ਕੁਛ ਸਪਸ਼ਟੀਕਰਨ ਲੈ ਸਕੀਏ। ਜੇਕਰ ਮੇਰੀਆਂ ਕੁਛ ਗੱਲਾਂ ਗਲਤ ਹੈ ਤਾਂ ਉਹ ਮੈਂ ਉਹਨਾਂ ਦਾ ਸਤਿਕਾਰ ਕਰੂੰਗਾ ਜੇ ਉਹ ਇਹਦੇ 'ਤੇ ਕੋਈ ਜ਼ਿਕਰ ਕਰਦੇ ਆ, ਕਿਉਂਕਿ ਉਹਨਾਂ ਨੇ ਕਿਹਾ ਵੀ ਵੀਰ ਸਿੰਘ ਜਿਹੜੇ ਬਹੁਤ ਮਸ਼ਹੂਰ ਲੇਖਕ ਹੈ, ਵੀਰ ਸਿੰਘ ਨੇ ਅਤੇ ਉਗੋਗੇ ਸਾਹਿਬ ਨੇ ਪਹਿਲਾਂ ਉਸ ਡੇਟ ਚਲਾਈ ਸੀ ਸਾਰਿਆਂ ਨਾਲੋਂ ਟਰਾਲੀ 'ਤੇ, ਉਹ ਮੁੜ ਕੇ ਕਿਸਾਨਾਂ ਨੂੰ ਸੌਂਪੀ ਸੀ, ਅਤੇ ਟਿੱਕਰੀ 'ਤੇ ਸਟੇਜ ਚਲਾਉਣ ਦਾ ਜ਼ਿਕਰ ਵੀ ਤੁਹਾਨੂੰ ਮੈਂ ਸਾਰਾ ਸੁਣਾਤਾ। ਸੋ ਸਾਥੀਓ, ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ, ਮਿਹਰਬਾਨੀ। ਅਸੀਂ ਜਦੋਂ ਤੋੜਦੇ ਸਾਨੂੰ ਇਹ ਹੀ ਨਹੀਂ ਪਤਾ ਲੱਗਾ ਵੀ ਬਹਾਦਰਗੜ੍ਹ ਕਿੱਥੇ ਆ, ਦਿੱਲੀ ਕਿੱਥੇ ਆ। ਅਸੀਂ ਤਾਂ ਦਿੱਲੀ ਸਮਝ ਹੀ ਬੈਠੇ ਸੀ ਬਹਾਦਰਗੜ੍ਹ ਨੂੰ ਵੀ ਪਹਿਲੇ ਦਿਨ, ਕਿਉਂਕਿ ਇੱਕ ਤਾਂ ਉਦੋਂ ਤੜਕਾ ਹੋਇਆ ਵਾ, ਅਸੀਂ ਪਤਾ ਨਹੀਂ ਲੱਗਾ ਵੀ ਮਤਲਬ ਹੈ ਕੀ, ਕਿੱਥੇ ਪਹੁੰਚ ਗਏ ਕਿੱਥੇ ਨਹੀਂ ਪਹੁੰਚ ਗਏ। ਅਸੀਂ ਫਿਰ ਜਦੋਂ ਉੱਥੇ ਬਹੁਤ ਵੱਡਾ ਪ੍ਰੋਟੈਸਟ ਹੋਇਆ, ਘੱਟ ਤੋਂ ਘੱਟ ਮੈਂ ਇਹ ਗੱਲ ਕਹਿ ਸਕਦਾ ਵੀ 200 ਦੇ ਲਗਭਗ ਜਿਹੜੇ ਆਪਣੇ ਅਥਰੂ ਗੈਸ ਦੇ ਗੋਲੇ ਆ ਉਹ ਛੱਡੇ ਗਏ ਆ, 200 ਤੋਂ ਵੀ ਉੱਪਰ, ਬਹੁਤ ਵੱਡੀ ਪੱਧਰ 'ਤੇ ਅਥਰੂ ਗੈਸ ਦੇ ਗੋਲੇ, ਪਾਣੀ ਦੀਆਂ ਵਿਛਾੜਾਂ। ਮੇਰੇ ਕੋਲ ਗੱਡੀ ਸੀ ਬੀਟ, ਸ਼ੈਵਰਲਟ ਬੀਟ, ਉਹਦੇ ਸਾਈਡ 'ਤੇ ਇਹ ਗੋਲਾ ਜਿਹੜਾ ਲੱਗਾ ਹੋਇਆ ਬਈ ਆ, ਅਥਰੂ ਗੈਸ ਦਾ ਗੋਲਾ ਉਹਦੇ ਸਾਈਡ 'ਤੇ ਲੱਗਾ ਹੋਇਆ, ਉਹਨੇ ਤਕੜਾ ਨਿਸ਼ਾਨ ਵੀ ਉਸ ਗੱਡੀ 'ਤੇ ਪਾਤਾ। ਗੁਰਮੀਤ ਮੱਲਾ ਦੀ ਲੱਤ ਕੱਟੀ ਜਾ ਸਕਦੀ ਸੀ ਜੇਕਰ ਉਹ ਬਾਹਰ ਹੁੰਦੀ, ਗੱਲ ਕਰ ਵੀ ਉਹਨੇ ਉਹ ਬਾਰੀ ਦੇ ਬਾਹਰਲੇ ਪਾਸੇ ਲੱਤ ਰੱਖੀ ਵੀ ਸੀ। ਅਸੀਂ ਗੱਡੀ 'ਚ ਵੜ ਗਏ, ਜਦੋਂ ਉਹਦੀ ਗੈਸ ਦਾ ਪ੍ਰਭਾਵ ਵਧਿਆ ਅਸੀਂ ਗੱਡੀ 'ਚ ਵੜ ਗਏ, ਕਿਉਂਕਿ ਗੱਡੀ ਬਿਲਕੁਲ ਮੂਹਰੇ ਖੜ੍ਹੀ ਸੀ। ਅਸੀਂ ਗੱਡੀ 'ਚ ਵੜੇ ਜਦੋਂ, ਅਤੇ ਗੱਡੀ 'ਚ ਵੜ ਕੇ ਅਸੀਂ ਆਪਦੇ ਆਪ ਨੂੰ ਸੁਰੱਖਿਅਤ ਕਰ ਲਿਆ, ਕਿਉਂਕਿ ਅੰਦਰੋਂ ਦਾ ਧੂੰਆਂ ਨਹੀਂ ਸੀ ਆਉਂਦਾ, ਅਤੇ ਇਸ ਕਰਕੇ ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਲੱਤ ਅੰਦਰ ਕਰ ਲਾ, ਉਹਨੇ ਲੱਤ ਅੰਦਰ ਹੀ ਕੀਤੀ ਆ ਜੇ, ਅਤੇ ਉਦੋਂ ਨੂੰ ਉਹ ਗੋਲਾ ਆ ਵੱਜਾ ਗੱਡੀ 'ਚ। ਮਤਲਬ ਇਹੋ ਜਿਹੇ ਖਤਰੇ ਵੀ ਉਹਨਾਂ ਸਾਥੀਆਂ ਨੇ ਮੁੱਲ ਲਏ ਆ, ਇਹਦੇ 'ਚ ਕੋਈ ਰੌਲਾ ਨਹੀਂ।
ਪਰ ਜਦੋਂ ਅਸੀਂ ਉੱਥੇ ਸਾਰਾ ਪ੍ਰੋਟੈਸਟ ਹੋਇਆ, ਤਕਰੀਬਨ ਸਾਰਿਆਂ ਨੂੰ ਪਤਾ ਜਿਹੜੇ ਪਹਿਲੇ ਦਿਨ ਗਏ ਆ 26 ਤਰੀਕ ਨੂੰ ਟਿੱਕਰੀ ਬਾਰਡਰ 'ਤੇ, ਮੈਂ ਟਿੱਕਰੀ ਬਾਰਡਰ ਦੀ ਗੱਲ ਕਰਦਾ, ਟਿੱਕਰੀ ਬਾਰਡਰ 'ਤੇ ਤਕਰੀਬਨ 2-3 ਘੰਟੇ ਇਹ ਲਗਾਤਾਰ ਪ੍ਰੋਗਰਾਮ ਚੱਲਿਆ। ਨੌਜਵਾਨ ਸਾਥੀ ਜਾਂਦੇ ਸੀ, ਫਿਰ ਹਮਲਾ ਕਰਦੇ ਸੀ, ਫਿਰ ਅਥਰੂ ਗੈਸ ਦੇ ਗੋਲੇ, ਫਿਰ ਪਾਣੀ ਦੀਆਂ ਬਿਛਾੜਾਂ, ਫਿਰ ਪਿੱਛੇ ਮੁੜਨਾ, ਫਿਰ ਹਮਲਾ ਕਰਨਾ, ਫਿਰ ਪਿੱਛੇ ਮੁੜਨਾ, ਬਹੁਤ ਲੰਮਾ ਸਮਾਂ। ਕੰਮ ਚੱਲਦਾ ਰਿਹਾ।